ਮੈਨੂੰ ਚੱਲ ਕੇ ਦਿਖਾਓ ਜਰਾ। ਕਿੰਨਾ ਚਿਰ ਹੋ ਗਿਆ ਆਪਰੇਸ਼ਨ ਨੂੰ? ਪਿਛਲੇ ਸਾਲ 9 ਮਹੀਨੇ ਚੱਲ ਨੌਂ ਪਿਛਲੇ ਸਾਲ 9 ਮਹੀਨੇ। ਮੈਨੂੰ ਦਿਖਾਓ ਟਾਂਕਾ ਦਿਖਾਓ ਜਿੱਥੇ ਲੱਗਿਆ ਸੀਗਾ। ਹੱਥ ਚੱਕ ਲਓ। ਲੈ ਤੇ ਨਿਸ਼ਾਨ ਵੀ ਨਜ਼ਰ ਨਹੀਂ ਆਉਂਦਾ। ਗੁੱਡ। ਤੇ ਪਹਿਲਾਂ ਕਿੰਨੀ ਦਰਦ ਸੀਗੀ? ਪਹਿਲਾਂ ਤਾਂ ਬਹੁਤ ਦਰਦ ਸੀ, ਤਾਂ ਖੜਾ ਹੁੰਦਾ ਸੀ ਇੱਥੋਂ ਨੀਚੇ ਤੱਕ ਜਾਂਦੇ ਸੀਗੇ, ਉਂਗਲ ਤੱਕ ਜਾਂਦੀ। ਹੁਣ ਤੁਸੀਂ ਝੁੱਕ ਕੇ ਪੈਰਾਂ ਨੂੰ ਹੱਥ ਲਾਓ ਜਰਾ। ਕੋਈ ਪ੍ਰੋਬਲਮ ਤੇ ਨਹੀਂ? ਕਿਹੜੀ ਕਿਹੜੀ ਐਕਸਰਸਾਈਜ਼ ਕਰਦੇ ਹੋ ਤੁਸੀਂ? ਮੈਂ ਪੁਸ਼ਅਪ ਕਿੰਨੇ ਲਾ ਲੈਂਦੇ ਪੁਸ਼ਅਪ? 100 ਔਰ ਪਲੈਂਕ ਕਿੰਨੇ ਮਿੰਟ ਲਾਉਂਦੇ? ਪਲੈਂਕ 2 ਮਿੰਟ ਲੱਗਦੀ ਸੀ। 2 ਮਿੰਟ ਵੀ ਬਥੇਰਾ ਹੈ। 2 ਮਿੰਟ ਵੀ ਬਥੇਰਾ ਹੁੰਦਾ ਭਾਜੀ। ਪਲੈਂਕ ਮੈਂ ਤਾਂ ਮੈਨੂੰ ਵੀ ਦਰਦ ਹੁੰਦੀ ਹੈ, ਹੋਰ ਕੀ ਹੈ। ਮੇਰੇ ਵੱਲੋਂ ਜੋ ਮਰਜ਼ੀ ਕਰੋ, ਵੇਟ ਲਿਫਟਿੰਗ ਜੋ ਮਰਜ਼ੀ ਕਰੋ, ਕੋਈ ਪ੍ਰੋਬਲਮ ਨਹੀਂ, ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਠੀਕ ਹੈ। This is endoscopic spine surgery. 1 year later the patient is absolutely fine.